अपने आप से हमेशा ही जिंदा रहेगी। बोले सोनिया, राहुल गांधी हूं मेंबर गुरुद्वारा कमेटी अजीत सिंह जी पप्पा जी वो आपके अगे विचार रख रहे। जब कोई बड़ा पेड़ गिरता है तो धरती हिलती है। ये राजीव गांधी के अल्फाज सन, साडे कन्ना च हमेशा गूंजते ने, असि भूल नहीं सकते, भूल नहीं सकते। असि 84 ਘੇਰ ਘੇਰ ਕੇ ਸਾਡੇ ਸਿੱਖਾਂ ਨੂੰ ਇੱਥੇ ਗਲਾਂ ਚ ਟਾਇਰ ਪਾ ਕੇ ਜਲਾਏ ਗਏ ਸੀ। ਸਾਡੀ ਮਾਵਾਂ ਭੈਣਾਂ ਦੀ ਇੱਜ਼ਤ ਬੇਪੱਕ ਕੀਤੀ ਗਈ ਸੀ। ਅਸੀਂ ਭੁੱਲ ਨਹੀਂ ਸਕਦੇ ਉਹ ਦਿਨ, ਅਜੇ ਅਸੀਂ ਉਹ ਦਿਨ ਭੁੱਲੇ ਨਹੀਂ। ਅੱਜ ਰਾਜੀਵ ਗਾਂਧੀ ਦਾ ਪੁੱਤਰ ਰਾਹੁਲ ਗਾਂਧੀ ਅੱਜ ਵਿਦੇਸ਼ ਦੀ ਧਰਤੀ ਤੇ ਜਾ ਕੇ ਇਹ ਕਹਿੰਦਾ ਕਿ ਸਿੱਖਾਂ ਨੂੰ ਇੱਥੇ ਆਜ਼ਾਦੀ ਨਹੀਂ ਹੋਏਗੀ ਪਗੜੀ ਦੀ, ਕਿਰਪਾਨ ਦੀ, ਕੜੇ ਦੀ। ਉਹ ਭੁੱਲ ਗਿਆ ਸਾਡੇ ਇਤਿਹਾਸ ਨੂੰ, ਉਹ ਭੁੱਲ ਗਿਆ ਸਾਡੇ ਇਤਿਹਾਸ ਨੂੰ। ਸਾਨੂੰ ਇਸ ਦੇਸ਼ ਵਿਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ। ਅਸੀਂ ਆਪਣੀ ਪੱਗਾਂ ਵੀ ਪਾ ਕੇ ਜਾਂਦੇ, ਕੜੇ ਵੀ ਪਾ ਕੇ ਜਾਂਦੇ, ਕਿਰਪਾਨਾਂ ਵੀ ਪਾ ਕੇ ਜਾਂਦੇ, ਹਰ ਥਾਂ ਤੇ ਜਾਂਦੇ ਹਾਂ। ਅੱਜ ਉਹ ਸਾਨੂੰ ਚੈਲੰਜ ਕਰਦਾ, ਉਹਦੇ ਮਨ ਚ ਇਹ ਮਨਸ਼ਾ ਹੈ ਕਿ ਸਾਨੂੰ ਉਹ ਜਾਣ ਨਹੀਂ ਦੇਗਾ। ਇਸ ਤਰ੍ਹਾਂ ਉਹ ਭੁੱਲ ਕਰਦਾ, ਦਿੱਲੀ ਦਾ ਸਿੱਖ ਹੀ ਬਹੁਤ ਹੈ, ਦਿੱਲੀ ਦਾ ਸਿੱਖ ਹੀ ਉਹਨਾਂ ਨੂੰ ਦੱਸੇਗਾ ਕਿ ਦਿੱਲੀ ਦਾ ਸਿੱਖ ਕਿੰਨਾ ਕਾਬਿਲ ਹੈ, ਆਪਣੇ ਪੈਰਾਂ ਤੇ ਖੜਾ ਹੈ। ਅਗਰ ਉਹ 84 ਕਰਾ ਕੇ ਆਪਣੇ ਆਪ ਤੇ ਘਮੰਡ ਕਰਦੇ ਨੇ ਤਾਂ ਆਪਣੀ ਦਾਦੀ ਦਾ ਇਤਿਹਾਸ ਵੀ ਦੇਖ ਲੈਣ, ਰਾਜੀਵ ਗਾਂਧੀ ਦਾ ਇਤਿਹਾਸ ਵੀ ਦੇਖ ਲੈਣ। ਅਗਰ ਉਹ 84 ਕਰਾ ਕੇ ਜਾਂ ਕੱਲੂਗੜਾ ਕਰਾ ਕੇ ਉੱਥੇ ਹੀ ਸਾਡਾ ਸਿੱਖਾਂ ਦਾ ਇਤਿਹਾਸ, ਭਾਵੇਂ ਊਧਮ ਸਿੰਘ ਦੇਖ ਲੈਣ, ਭਾਵੇਂ ਭਗਤ ਸਿੰਘ ਦੇਖ ਲੈਣ, ਸਿੱਖ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਬਖਸ਼ਿਆ ਹੋਇਆ ਸਿੱਖ ਆਪਣੇ ਅਧਿਕਾਰ ਲੈਣਾ ਵੀ ਜਾਣਦਾ। ਅਗਰ ਉਹ ਸਾਡੇ ਅਧਿਕਾਰਾਂ ਤੇ ਇਸ ਤਰ੍ਹਾਂ ਦਾ ਸੋਚਦੇ ਨੇ ਕੀ ਕਰਦੇ।